नमस्ते जी सारिआं नूं, सत श्री अकाल ते जय माता दी। अज वरत है मेरा चौथ दा, ते चौथ दी पूजा कर ली, सारा काम करके एक बारी भज के जाके रोटियां पकाई आई, ते जशनारा नूं टिफिन पैक करके देता ते स्कूल जा वड़े। लड्डू गोपाल नूं भोग लाउण वास्ते इत्थे बैठी, नाले मेरी निगाह पई, फिर मैं कहा अज वीडियो शुरू नहीं करिआ ते नाले मैं दसदा चौथ दे बारे। पूजा पाठ हो चुकिया चौथ का, चंद निकलन की देर होने, बहुत लेट निकलेगा, बहुत लेट। तो आप ला रहे हैं लड्डू गोपाल जी नूं भोग, लड्डू गोपाल जी नूं मलाई मिश्री का भोग लगेगा। तो मलाई मिश्री का भोग लगन तो बाद लड्डू गोपाल जी नूं खवावांगे बालाजी महाराज का सवा मणि का प्रसाद। सवा मणि का प्रसाद आया अपनी, इस तो बाद आप खवावे लड्डू पिनिया जड़िया बनाईया सी, हूँ आप पिलावे पानी। पानी पियो लड्डू गोपाल जी। चलो लड्डू गोपाल जी ने खा पी लिया, तो आप प्रसाद है जड़ा प्रसाद च पाए आवे, तो कि सारा ही अपना खाना पीना प्रसाद बन के रवे। अज रिंकू होर गए ट्राली भरन, ट्राली भरन गए तूड़ी दी। देखो शीशे च आ पिया अपने प्रसाद, जड़ा सवा मणि का प्रसाद आया, ते आ अपनियां ओ पिनिया जड़ियां आपां बनाईयां सी, जिहड़ियां तां तिरंगे झंडे वाले वर्गियां बनाईयां सी, वो तो जवाक खा खो गए, तो कोई एक दो ही बचियां। देखो कलर किन्ना सोहना, स्वादिष्ट भी बहुत बहुत ज़्यादा स्वादिष्ट बने हैं। थोड़ी जी मेहंदी लाई, ताकि पूजा करनी सी ना माता दी, इस करके थोड़ी जी लाई मेहंदी। तो हुण आपां सारियां चीज़ां जिहड़ियां मलाई मिश्री है जिहड़ी, वो आपां वापिस पा देंगे दुद्धू दे विच, ताकि ये भी अपना प्रसाद बन जाए। चलो हम लड्डू गोपाल जी दे बर्तन साफ करके बन रही है एक स्वादिष्ट अदरक वाली चाय, पीनी है तो आ जाओ सारे दे सारे। ना टाइम लै भी पई खांदी है मूंगफली, खले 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 हाँ खिले मूंगफली, नहीं खानी नहीं खानी नहीं खानी, ले काट के देऊंगी मूंगफली। हाँ वीडियो चलता वीडियो, परी ना हाथ ला, हाथ नहीं लाना परी, तेरे पापा जाता दुकान ते मेरे वास्ते से लैन जाना हल दाने, खा ले नहीं खी, लगन गई स्कूल अज। हूँ ए वेख लिया बेड़ा हूंजता कूजता, तो तूड़ खिलारन लग गए लिया के, ओ मग्गू आई जी, ओ कूल तो आई जी, ओ आदि कूल तो कोई काम सौखा नहीं है ना रिंकू, सारे औखे है, उत्ते होली के दिन लवा दे, डोल दियो डोल दियो थोड़ी मां नू सारी नू, जांदे नहीं हुण लोण फिर जड़दा का, तो चक भी पिंकू ने पौड़ी फिट करती, मग्गू आई जी बाहर खोल दे लगन। आ गई आ गई आ गई ट्राली,
लो भी सज्जनों साथियों, आ गया ही साग ते बाथू थे आया नहीं ते बाथू लैन गया ते हुण मैं बनाउण लई है साग। लो भी बन रहा साग ते बाथू च हुंदा थोड़ा जिहा रेता ज़्यादा, मैं बाथू नूं धो लिया ते साग नूं छिल लिया ते इहदा जिहड़ा मटीरियल जिहा सीगा उतला ला के वह सिटता ते बाकी दा साग कर लिया मैं तैयार। ते हुण पिंकू गया बाकी दा समान लैण जिहड़ा जिवें पालक है, मेथे है, अदरक है, सब कुछ साग चीरना है। हुण लै भी लियांदा सी पालक, आ अदरक असी कट के रख लिया, साग असी संवार लिया। ते टाइम की हो गया? टाइम हो गया 4:07 रह गए। 4:07 रह गए। असी तरांगे साग 6:30-7:30 कुछ चिर बनावांगे चुल्हे ते, फिर हारे च पा के गोहे ते फिर आपां हारे च धर के साग सौं जांगे, तड़के उठांगे साग मलाई वर्गा तैयार। लो भी बन जा रही है आलू गोभी की सुक्की सब्जी। मैं हमेशा एवं बनानी है बरत वाले दिन बिना लसन गंढे। तुसी कहोगे भी इस तेल भज्जिया फिरदा, तेल तो इस भज्जिया पर अद्धी इस सब्जी होर पाऊंगी क्योंकि आ गोभी के फुल फुल मैं रख ले। एक बार आलू आलू मैं सवार के पका के फिर पाऊंगी। रात में चंद चढ़े तो खानी है रोटी, तो उन्हें तिकर उत्थे करिया पिया मेरा साग तैयार। ओ पई साग वाली मशीन देखो आ हरी जी। तो हुण मैं चीरूंगी साग, लगभग टाइम हो गया 4:45 का होना, तो मैं हुण रात में धरूंगी साग। सब्जी बना दिया मैं क्या, रोटी कड़े जल्दी खानी है, चंद निकले तो खानी है। इन्हों जवाकों देवे खवा सारे, आप खानी है बाद चुने च साग है जोड़ा अद्धा बनिया कर लूँ, फिर पा के गोहे हारे फिर रख दूँगी उत्ते पतीला चक के तड़के थानू दिखावे साग भी। रात में साग एवें बनाई दी है पिंडा, पेंडू बुढ़िया दिमाग ज़्यादा होंगे थोड़े जे, पक्की गल है पेंडू बुढ़िया च दिमाग थोड़े ज़्यादा होंगे। मैं भी ढक्कन लिया दे मैं सब्जी ढक्कन, सब्जी बाबे दे कहने तेरा बिल्कुल तैयार है। बाबा कहना साढ़े इतने गुरुद्वारा नाल है गणेशगढ़ गुरु नानक कलोनी ते गुरुद्वारा के पास, ये साडा एड्रेस है। ते क्योंकि पुराने तो पता ही है, जिहड़े नवे जुड़ी जाते हैं ना उन्होंने दसते हैं। पिंड शहर गंगानगर, पिंड गणेशगढ़, गुरुद्वारा के नजदीक, गुरु नानक कलोनी। तो बाबा कहता बिल्कुल तैयारी है भोग की, उवें असी कहने कि हूँ बिल्कुल तैयारी है। तड़का लग गया, आप हम चलते हैं साग बनी, साग चीर के फिर साग नू समार के एक बारी नहा के आवेंगे, नहा के फिर शाम की करांगे पूजा। आ गई है बेबे, मिठू करी मिठू गिला मुंह तेरे जा पूज ले ते कपड़े पा कपड़े तो होंगे। लो भी मित्रों साग बनन लग गया, वो भी हाथ में 5:30 हो गए भाई साग का स्यापा खड़ा ये पूरे साल चलना ये मेरी जान का कजी है। ते अज असी छोटी जी मशीन चलाने वास्ते मोटर नहीं लाई तो बंदा ही ला लिया साफ, तो दिहाड़िया करिया अज। हाँ वो भी नहाता धोता बंदा लाया, सारे नहाते धोते शाम का वेला, सारे नहीं नहाते धोते, एक मैं नहीं नहाते, एक बंदा साढ़े वह फिरदा वह नहीं नहाता। हाँ काम काम वाले बंदे नहीं नहाते जेडे वेलड़ जे सी आलतू फालतू जे सारे नहा लगनी वर्ग के आलतू फालतू वो सारे नहा ले। तो वेख परी नू वेखो गाई गां वधी जांदी है, देख देख मम्मी दे मूंह बनी वेखदी। तू नहीं नहाती, नहीं नहाती
नहीं नौनी बिना नाते गई स्कूल ले भी गप गप मारी जानी मैं मुंडी से छोटी दंदला दंदला खेली हूं मेरे बहुत चर बात समझ चाहे थी परे चल ले मेरे बाल तो आप भी जर झूठ खवा देंगे मैंने परी मम्मी ना कर दिए लाड आज कुछ ठीक है टीके लाया सी एक लात च ते एक बांच टीके लाए नहीं ठोक दी है हाँ सीधी सुई खवादियाँ टेढ़ी नहीं खवादियाँ सीधी लादियाँ पट च ओदे विच हड्ड दे तो फिर पीड़ तो होनी है जवाक पर उन्हां दी सिखाई है जिवें जरूरी है वैक्सीन हुंदा हल्ले लगदा चमड़ी तइयों ताई वाह वाह लम्मी सुई सी सीधी अज तो सिर्फ साग धरन धरन का वीडियो होना वो भी जे नेरा ना पिया था ते मने वे दा कल नू तड़का ला के खांदे आंदे वीडियो कल सवेरे पावांगे शॉर्ट शॉर्ट कल सवेरे पावांगे शॉर्ट यार हुन चला तू गुठा ना मट लिया आपदा तू है अनजान बंदा ते असी ये छोटिया मशीना दे जान कर ਕਿਤੇ ਸੋਚਦਾ ਹੋਊਗਾ ਚਾਰ ਮੋਟਰਾਂ ਮੰਨ ਲਈਆਂ ਮੈਂ ਆਰਾਮ ਨਾਲ ਪਿੰਕੋ ਉੱਡਦਾ ਹੈ ਦੂਰ ਤੋਂ ਆਰਾਮ ਨਾਲ ਪਿੰਕੋ ਸਿੱਖੀ ਆਰਾਮ ਨਾਲ ਕੀ ਉਹ ਨਹੀਂ ਕਸੂਰ ਐਡੀ ਥੋੜ੍ਹੀ ਜਿਹੀ ਤੁਹਾਨੂੰ ਵੱਡੀ ਬਣਾਉਣੀ ਚਾਹੀਦੀ ਇੱਦਾਂ ਸਰ ਤਾਂ ਹੋਵੇ ਹੀ ਕਿ ਜੁਗਾੜ ਕਰ ਲਓ ਵੀ ਮਸ਼ੀਨ ਬਾਰੇ ਚਰਚਾ ਚੱਲਦੀ ਹੈ ਵੀ ਛੋਟੀ ਆ ਮਸ਼ੀਨ ਚੱਪਾ ਚੱਪਾ ਚਾਰ ਖੱਚ ਲੈ ਅੱਜ ਵੀ ਟੋਕੇ ਵਾਲੀ ਤੂੜੀ ਭਰ ਕੇ ਆਇਆ ਮੈਂ ਤੇ ਮੈਨੂੰ ਐਲਰਜੀ ਹੋਈ ਪਈ ਹੈ ਬਹੁਤ ਜ਼ਿਆਦਾ ਤਾਂ ਕਰਕੇ ਵਿੱਚ ਦੀ ਆਵਾਜ਼ ਸੁਣਨ ਨੂੰ ਮਿਲੂਗੀ ਜ਼ਰੂਰ ਟੇਟੋ ਖੋਲ ਹੋ ਗਿਆ ਬਈ ਮਾਰ ਰਿੰਕੂ ਤਾਂ ਆਪਣੇ ਜਿਵੇਂ ਸਾਡੇ ਇੱਥੇ ਬਾਗੜੀ ਲੋਕ ਹੁੰਦੇ ਸੀ ਰਿੰਕੂ ਪਿੰਡ ਤਾਂ ਖੈਰ ਮੇਰਾ ਰਿੰਕੂ ਕਾ ਨਹੀਂ ਰਿੰਕੂ ਕਾ ਤਾਂ ਕਰਾੜਾ ਦਾ ਪਿੰਡ ਸੀ ਸਾਡੇ ਬਾਗੜੀ ਲੋਕ ਕਿੱਡ ਗਿਆ ਬਈ ਐਵੇਂ ਬੋਲਣ ਵਾਲੇ ਸੀਗੇ ਸਿੱਤ ਕਰ ਦਿੰਦਾ ਕੋਈ ਜਵਾਕ ਤੇਤ ਕਰ ਦਿੰਦਾ ਫਿਰ ਉਹ ਰੋਣ ਬੰਦਾ ਹਾਂ ਸਾਡੇ ਬਾਗੜੀਆਂ ਦੇ ਬੁੜੀਆਂ ਕਹਿੰਦੀਆਂ ਚੱਲ ਚੱਲ ਅਬ ਨਾ ਸੇਡੋ ਖੋਲ ਕਰ ਉਹ ਗੱਲ ਤੇਰੀ ਉਹ ਫਿਰ ਰੋਈ ਰੋਈ ਜਾਂਦਾ ਫਿਰ ਨਾ ਸੇਡੋ ਖੋਲ ਕਰ ਬਸ ਇਹ ਆਪਣੀ ਕੁਦਰੇ ਵਾਲੀ ਮਸ਼ੀਨ ਵਰਗੀ ਹੈ ਭਾਈ ਇਹ ਵੀ ਮੈਨੂੰ ਲੱਗਦਾ ਕਰਲੋਸਕਰ ਕੰਪਨੀ ਦੀ ਹੈ ਤੇ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਕਰਲੋਸਕਰ ਕੰਪਨੀ ਦੀ ਮਸ਼ੀਨ ਖਰੀਦੇ ਹੋਈ ਨਾ ਖਰੀਦੇ ਹੋਈ ਨਾ ਇਹ ਹੈ ਨਹੀਂ ਕਿਸੇ ਕਰਮ ਦੀ ਹੋੜੀ ਪਿੰਕੂ ਕੀ ਕਰਦਾ ਹੈ ਇੱਕ ਆ ਇੱਕ ਉਹ ਇੱਡੋ ਵੱਡੀ ਜਿਹੜੀ ਪੱਲੀ ਦੇ ਕੇ ਟਾਕ ਰੱਖੀ ਹੈ ਨਿਕਲ ਜਾਣਗੀਆਂ ਜੇ ਜਮਾ ਕੋਈ ਕਰਮ ਦੀ ਨਹੀਂ ਹੈ ਭਜਾਉਣਾ ਇਹ ਬੰਦਾ ਬੇਕਾਰ ਹੈ ਵੀ ਮੈਂ ਇਹ ਦਿਹਾੜੀ ਨਹੀਂ ਰੱਖਦਾ ਉਸ ਤੇ 15000 ਲਾਇਆ ਇਸ ਤੇ 2-2.5 ਹਜ਼ਾਰ ਲਾਇਆ ਇਹ ਦੋਨੇ ਨਹੀਂ ਮਿਲਦੀ ਜੇ ਜੇ ਕੰਮ ਕਰੇਗਾ ਨਾ ਉਹ ਜੀ ਦਿਹਾੜੀ ਮਿਲਣੀ ਤਿਆ ਸਾਡੇ ਬੰਦੇ ਦੀ ਦਿਹਾੜੀ ਕੱਟ ਕਰ ਲਈ ਅੱਧੀ ਬਾਟੀ ਸਾਗ ਦੀ ਮਿਲਦੀ ਹੈ ਪਰੀ ਵੀ ਲੜੀ ਜਾਂਦੀ ਹੈ ਵੀ ਕੰਮ ਸਹੀ ਕਰ ਨਹੀਂ ਤੂੰ ਗੇੜ ਸਕਦਾ ਗੇੜ ਕੀ ਹੈ ਮੈਂ ਕੀ ਕਰਾਂ ਦੱਸ ਕੀ ਕਰਾਂ ਬੈਕ ਕਰ ਬੈਕ ਕਰਕੇ ਸਾਰਾ ਗਾਲਾ ਬਾਹਰ ਕੱਢ ਕੁਤਰਦੀ ਤਾਂ ਬਹੁਤ ਸੋਹਣਾ ਬਰੀਕ ਪਰ ਬਸ ਬਰੀਕ ਗਾਲਾ ਨਹੀਂ ਖਿੱਚਦੀ ਬਾਥੂ ਧੋਤਾ ਸੀ ਇਹ ਪਾਣੀ ਹੈ ਸਾਰਾ ਕੁਛ ਜਾਣਦੀ ਹੈ ਪਤਾ ਕਿ ਅਸੀਂ ਜਸ਼ਨ ਜਿੰਨੇ ਜਿੰਨੇ ਹੁੰਦੇ ਸਾਡੇ ਤੋਂ ਕੁਤਰਾ ਕਰਾਉਂਦੇ ਸੀ ਕਹਿੰਦੇ ਚੱਲ ਤੁਸੀਂ ਕੁਤਰਾ ਕਰੋ ਅਸੀਂ ਹਾਸੇ ਹਾਸੇ ਨਾਲ ਕਮਲ ਮਾਰੀ ਰੱਖਦਾ ਤੇ ਤੁਸੀਂ ਨੱਚੀ ਜਾਂਦੇ ਹੁੰਦਾ ਸੀ ਅੱਜ ਤੋਂ ਬਾਅਦ ਕਮਲ ਨਾ ਕਹੀ ਸਾਡੇ ਰੇਡੀਏ ਨੂੰ ਸਾਡੇ ਪਤਾ ਟੈਲੀਵਿਜ਼ਨ ਜਿਹੜੇ ਜਿਹੜੇ ਰੇਡੀਏ ਹੁੰਦੇ ਸੀ ਪਿੰਡ ਚ ਮਸ਼ਹੂਰ ਹੁੰਦੇ ਸੀ ਅਸੀਂ ਹਾਂ ਨੀ ਤੱਕਿਆ ਸਾਰੇ ਆਉਂਦੇ ਸੀ ਖਬਰਾਂ ਸੁਣਨ ਹਾਂ ਬੇਬੇ ਨੂੰ ਪਤਾ ਹੈ ਹਾਂ ਬੇਬੇ ਵੀ ਆਉਂਦੀ ਹੁੰਦੀ ਬੇਬੇ ਵੀ ਕਦੇ ਕਦੇ ਆਉਂਦੀ ਹੁੰਦੀ ਸੀ ਹੈ ਨਾ ਬੋਲੀ ਵੇਖਿਆ
ਕਿੱਥੇ ਉਹਨਾਂ ਦਾ ਲੈ ਵੀ ਸਾਡਾ ਬੰਦਾ ਸਾਡੇ ਬਾਪੂ ਜੀ ਲੱਗਿਆ ਮੱਝਾਂ ਨੂੰ ਪਾਲਾ ਨਾ ਲੱਗ ਜਾਵੇ ਉਸ ਵਾਸਤੇ ਕੰਮ ਲੱਗ ਬਾਹਰੋਂ ਰੇਤਾ ਲਿਆ ਲਿਆ ਕੇ ਪਾਉਣਾ ਪਾਪਾ ਇਹ ਬਾਪੂ ਨਹੀਂ ਗਾ ਇਹ ਪਾਪਾ ਹੈ ਪਾਪਾ ਤਾਂ ਇਹ ਹੈ ਜੋ ਬੰਦਾ ਆਪ ਲਾ ਰੱਖਿਆ ਮਸ਼ੀਨ ਖੇਡਣ ਨਾ ਨਾ ਲੜੋ ਨਾ ਦੇਖ ਦੇਖ ਲੋ ਵੀ ਹੁਣ ਕੁਤਰ ਲੈਣ ਫਿਰ ਧਰਨ ਵੇਲੇ ਵਿਖਾਵਾਂਗੇ ਨਹੀਂ ਤਾਂ ਵੀਡੀਓ ਬਹੁਤ ਲੰਮਾ ਹੋ ਜਾਣਾ ਲੋ ਵੀ ਚੀਰ ਕੇ ਰੱਖਤਾ ਟਾਈਮ ਬਹੁਤ ਹੋ ਗਿਆ ਨਾ ਰਿੰਕੂ ਮੈਨੂੰ ਪਾਲਾ ਜਿਹਾ ਲੱਗਣ ਲੱਗ ਗਿਆ ਮੈਂ ਨਹਾ ਨਾ ਵਾਂ ਭੱਜ ਕੇ ਇੱਕ ਵਾਰੀ ਆ ਕੇ ਧਰ ਦੂੰਗੀ ਕਹਿੰਦੇ ਆ ਦੇਖੋ ਸ਼ਾਮ ਦੇ ਇੰਨਾ ਟਾਈਮ ਹੋ ਗਿਆ ਅਤੇ ਆਹ ਕਰ ਲਿਆ ਪਤੀਲਾ ਤਿਆਰ ਅਤੇ ਬਣ ਗਈ ਹੈ ਸ਼ਾਮ ਦੀ ਸਬਜ਼ੀ ਕਿਉਂਕਿ ਸਾਗ ਤਾਂ ਸਵੇਰੇ ਹੀ ਹੱਥ ਆਉਣਾ ਲਓ ਮਿੱਤਰੋ ਆਹ ਕਰਦਾ ਕੁੱਟ ਕੇ ਆਹ ਹਾਲ ਕਰਤਾ ਘੋਟਾ ਕੀ ਛੱਡਦਾ ਘੋਟਾ ਤਾਂ ਬੰਦੇ ਦੇ ਇੱਕ ਪੈ ਜੇ ਤਾਂ ਬੁਰਾ ਹਾਲ ਹੋ ਜੇ ਇਹ ਤਾਂ ਫਿਰ ਵੀ ਅਦਰਕ ਹੈ ਨਾ ਤੂੰ ਨਹੀਂ ਕੁੱਤਣਾ ਮੈਂ ਕੁੱਤੂੰਗੀ ਇਸ ਪਤੀਲੇ ਚ ਧਰਿਆ ਸਾਗ ਨਵੇਂ ਚ ਧਨਤੇਰ ਨੂੰ ਲਿਆਂਦਾ ਹਾਂ ਇਹ ਸਾਡਾ ਸਿਰਫ ਸਾਗ ਵਾਸਤੇ ਲਿਆਂਦਾ ਪਤੀਲਾ ਸਪੈਸ਼ਲ ਇਹਨੂੰ ਹੁਣ ਠੰਡ ਠੰਡ ਵਰਤੋਂ ਕਰਨੀ ਹੈ ਇਹਦੀ ਜਿੰਨੇ ਦਿਨ ਸਰੋਂ ਹੈਗੀ ਆ ਸਾਗ ਵਾਲੀ ਇੱਕ ਵਾਰੀ ਫੁੱਲ ਪਾਣੀ ਪਾਤਾ ਅਤੇ ਸਾਰਾ ਸਮਾਨ ਪਾ ਦੇਵੇਂ ਹੁਣ ਲਸਣ ਲੈਣ ਗਿਆ ਪਿੰਕੂ ਘਰੇ ਫਿਰ ਨਹੀਂ ਸੀ ਲਸਣ ਅਤੇ ਹਰੀਆਂ ਮਿਰਚਾਂ ਉਹ ਭੁੱਲ ਗਿਆ ਸੀ ਸਮਾਨ ਦੇ ਵਿੱਚ ਅਤੇ ਮੈਂ ਵੀ ਕਾਹਲ ਕਰੀ ਜਾਂਦੀ ਸੀ ਉਹ ਵਿੱਚ ਨਹਾਉਣ ਲੱਗ ਗਿਆ ਅਤੇ ਹੁਣ ਗਿਆ ਫਿਰ ਉਹ ਮਸ਼ੀਨ ਪਈ ਹੈ ਤਿਆਰ ਉਹਦੇ ਵਿੱਚ ਦੀ ਕੱਢਾਂਗੇ ਹਰੀਆਂ ਮਿਰਚਾਂ ਕਿਲੋ ਪਾਣੀ ਪਾ ਕੇ ਤਰਤਾ ਠੀਕ ਹੈ 150 ਗ੍ਰਾਮ ਅਦਰਕ ਪਾਤਾ 100 ਗ੍ਰਾਮ ਲਸਣ ਪਾ ਦੇਣਾ ਹਰੀਆਂ ਮਿਰਚਾਂ ਪਾ ਦੇਣੀਆਂ 150 ਗ੍ਰਾਮ ਨਮਕ ਸਵਾਦ ਅਨੁਸਾਰ ਇਹ ਤਾਂ ਇਹ ਸਮਾਨ ਪਾਤਾ ਇੱਕ ਮਤਲਬ ਅੱਪੂ ਪਾ ਦੇਣਾ ਤੇ ਫਿਰ ਉਸ ਤੋਂ ਬਾਅਦ ਪੈਣਗੇ ਗੰਢੇ ਮੈਨੂੰ ਤਲਣਾ ਨਹੀਂ ਦੇਸੀ ਘਿਓ ਪਾਪਾ ਚਲੋ ਵੀ ਇਹ ਆਪੇ ਰਿੱਝੀ ਜਾਣਾ ਤੇ ਆਪਾਂ ਚੱਲੇ ਹੁਣ ਇਸ਼ਨਾਨ ਘਾਟ ਤੂੰ ਬੈਠੋ ਮੂੰਹ ਤਾਂ ਤਾਂ ਕਰ ਸਾਗ ਦੇ ਸ਼ੌਕੀਨ ਬੰਦੇ ਜਿਹੜੇ ਵੇਖ ਤੂੰ ਲਸਣ ਹੀ ਛਿੱਲਣਾ ਔਖਾ ਕਿਹੜੇ ਵੇਲਿਆਂ ਦਾ ਲੱਗਿਆ ਉਹਦਾ ਕਾਰਨ ਕੀ ਹੈ ਮੰਨਤ ਨੇ ਤਾਂ ਮੈਂ ਹੱਥ ਲਾਉਣਾ ਨਹੀਂ ਰਿੰਕੂ ਨੂੰ ਜ਼ੁਕਾਮ ਲੱਗਿਆ ਬਾਹਲਾ ਰਿੰਕੂ ਅੱਗ ਸੇਕਦਾ ਅੱਜ ਸਾਡੇ ਬਹੁਤ ਜ਼ਿਆਦਾ ਠੰਡ ਹੈ ਇੱਕਦਮ ਸਰਦ ਹਵਾ ਚੱਲਦੀ ਹੈ ਅਤੇ ਮੈਂ ਆਖਿਆ ਵੀ ਅਸੀਂ ਹੱਥ ਨਹੀਂ ਲਾਉਣਾ ਲਸਣ ਨੂੰ ਚੱਲ ਸਿੱਧੀ ਤੂੰ ਇਹਨੂੰ ਕਰਦੇ ਸੂਤ ਦੇ ਅਸੀਂ ਕੁੰਡੇ 'ਚ ਸਿੱਟ ਕੇ ਅਤੇ ਕੁੱਟ ਕੇ ਅਤੇ ਪਾ ਦੇਵਾਂਗੇ ਛਿੱਲ ਦੇ ਬਸ ਤਾਂ ਬਾਕੀ ਤਾਂ ਸਾਰਾ ਸਮਾਨ ਅਸੀਂ ਆਹ ਆ ਗਈਆਂ ਹਰੀਆਂ ਮਿਰਚਾਂ ਇਹ ਵੀ ਮੰਜੇ 'ਤੇ ਵਗਾ ਗਿਆ ਤਾਂ ਲੈ ਵੀ ਦੁਬਾਰੇ ਤੋਂ ਇੱਕ ਵਾਰੀ ਕੁੰਡੇ ਬੰਨੀ ਅਤੇ ਸਾਗ ਬੰਨੀ ਚੱਲਦੇ ਹਾਂ ਲੈ ਵੀ ਹਰੀਆਂ ਮਿਰਚਾਂ ਪਾਉਂਦੇ ਹਾਂ ਅਤੇ ਇਸ਼ਨਾਨ ਕਰਕੇ ਆ ਗਈ ਅਤੇ ਫਿਰ ਕਰਾਂਗੇ ਪੂਜਾ ਇਸ਼ਨਾਨ ਕਰਕੇ ਸਿਰ ਵਾਹਿਆ ਹੀ ਥੋੜ੍ਹਾ ਜਿਹਾ ਹੋਰ ਤਾਂ ਬਾਕੀ ਕੰਮ ਹੋਣਾ ਨਹੀਂ ਤਾਂ ਹੁਣ ਹਰੀਆਂ ਮਿਰਚਾਂ ਧੋ ਕੇ ਇੱਕ ਵਾਰੀ ਵਧੀਆ ਤਾਂ ਫਿਰ ਇਹਨਾਂ ਨੂੰ ਮਸ਼ੀਨ ਵਿੱਚ ਦੀ ਕੱਢ ਕੇ ਅਤੇ ਦਵਾ ਦਵ ਸਾਗ 'ਚ ਟੇਕ ਕੇ ਅਤੇ ਜਾਂਦੇ ਰਹਿਣਾ ਫਿਰ ਇਸ ਹਾਰੇ ਦੇ ਵਿੱਚ ਪਾਵਾਂਗੇ 2 ਕਪਾਥੀਆਂ
ਤਾਂ ਕਿ ਤੜਕੇ ਇਹਨੂੰ 3 ਘੰਟੇ ਦਾ ਲਗਾਤਾਰ ਰਿੰਨਣਾ ਚੁੱਲ੍ਹੇ 'ਤੇ। 3 ਘੰਟੇ ਚੁੱਲ੍ਹੇ 'ਤੇ ਰਿੰਨ ਕੇ ਮਤਲਬ 5 ਵਜੇ ਧਰਿਆ ਅਤੇ 8 ਵਜੇ ਲਾਉਣਾ, ਅਤੇ ਫਿਰ ਇਹ ਸਹਾਰੇ ਦੇ ਵਿੱਚ ਪਾ ਕੇ ਥੋੜ੍ਹੀ ਜਿਹੀ ਅੱਗ ਇਹਦੇ ਵਿੱਚ ਰੱਖ ਕੇ ਅਤੇ ਅੰਦਰ ਜਾ ਵੜਨਾ, ਤੜਕੇ ਆ ਕੇ ਸੰਭਾਲਾਂਗੇ ਮੁੜ ਕੇ। ਉੱਤੋਂ ਹਾਰੇ ਨੂੰ ਮੱਠਣ ਨਾਲ ਢੱਕ ਜਾਣਾ ਅਤੇ ਉੱਤੇ ਦੇ ਜਾਣੀਆਂ 2 ਇੱਟਾਂ। ਸ਼ਾਮ ਦੀ ਪੂਜਾ ਕਰਤੀ ਚੌਥ ਮਾਤਾ ਦੀ, ਧੂਪ ਦੀਪ ਜਗਾਤਾ ਅਤੇ ਹੁਣ ਬਣਾਉਂਦੇ ਹਾਂ ਰੋਟੀਆਂ। ਸਾਗ ਧਰਿਆ ਦਾ ਅਤੇ ਰੋਟੀਆਂ ਬਣਨਗੀਆਂ ਹੁਣ। ਆ ਪਈ ਹੈ ਮੰਨਤ ਦੀ ਗੜਵੀ, ਆ ਪਈ ਹੈ ਮੇਰੀ ਗੜਵੀ, ਅਤੇ ਇਹ ਚੰਦ ਨੂੰ ਉਡੀਕਦੀਆਂ ਗੜਵੀਆਂ ਅਤੇ ਅਸੀਂ ਵੀ ਚੰਦ ਨੂੰ ਉਡੀਕਦੇ ਹਾਂ। ਅਤੇ ਆਹ ਦੇਖੋ ਮਿੱਟੀ ਦਾ ਗਣੇਸ਼ ਜੀ ਬਣਾਇਆ, ਇਹ ਮੈਂ ਆਪ ਬਣਾਇਆ, ਦੇਖੋ। ਸੁੰਡੇ ਸੁੰਡਾਲਾ ਰੇ ਗਣਪਤ ਦੂੰਦ ਦੂੰਦ। ਆ ਚੌਥ ਮਾਤਾ ਮਿੱਟੀ ਦੇ ਬਣਾਏ ਘਰੇ ਅਤੇ ਕਰਤੀ ਇਹਨਾਂ ਦੀ ਪੂਜਾ। ਮੈਂ ਵੀ ਵੀਡੀਓ ਤਿਆਰ ਕਰਨ ਤੋਂ ਪਹਿਲਾਂ ਨਾ ਇੱਕ ਤੁਹਾਨੂੰ ਹੋਰ ਗੱਲ ਦੱਸਦਾ, ਗੱਲ ਹਾਸੇ ਵਾਲੀ ਹੈ। ਪਿੱਛੇ ਫੱਟੀ ਖੜਕਦੀ ਹੈ, ਆਹ ਦੇਖੋ ਪਟਾਕੇ ਪਏ ਇਹਦੇ 'ਚ। ਤੜਕੇ ਮੈਂ ਇਹਦੇ 'ਚੋਂ ਕੱਢ ਕੇ ਲਾਉਣੀ ਸੀ ਪਰ ਜਾਵੜੋ ਮੇਰੇ ਤੋਂ, ਅਤੇ ਇਹਦੇ 'ਚੋਂ ਕੱਢ ਕੇ ਮੈਂ ਜਿਹੜੀ ਗੋਹਿਆਂ ਦੀ ਧੂਪ ਲਿਆਂਦੀ ਸੀ ਨਾ ਉਹਦੇ 'ਤੇ ਨਾਰੀਅਲ ਦੀ ਐਵੇਂ ਲਾਉਣੀ ਸੀ ਠੂਠੀ ਕੱਢ ਕੇ। ਅਸੀਂ ਠੂਠੀ ਕਹਿ ਦਿੰਦੇ ਹਾਂ, ਕੋਈ ਉਹਨੂੰ ਕੱਟਿਆ ਹੋਇਆ ਨਾਰੀਅਲ ਵੀ ਕਹਿ ਦਿੰਦਾ, ਕੋਈ ਨਾਰੀਅਲ ਦਾ ਟੋਟਾ ਵੀ ਕਹਿ ਦਿੰਦਾ, ਕੋਈ ਚਿਟਕੀ ਵੀ ਕਹਿ ਦਿੰਦਾ, ਅੱਡ ਅੱਡ ਤਰੀਕੇ ਦੀ ਬੋਲੀ ਹੈ। ਤਾਂ ਮੈਂ ਐਵੇਂ ਚੱਕ ਕੇ ਟੋਕਰੀ 'ਚੋਂ ਲਿਆ ਕੇ ਅਤੇ ਐਵੇਂ ਲਾਉਣਾ ਸੀ, ਤਾਂ ਹੱਥ 'ਚ ਦੇਖਿਆ ਤਾਂ ਪਟਾਕਾ। ਮੈਂ ਕਿਹਾ ਹੁਣ ਪਟਾਕਾ ਚੱਲ ਜਾਂਦਾ, ਸਾਰਾ ਕੁਛ ਖਿਲਰ ਜਾਂਦਾ। ਖਾ ਕੇ ਬੈਠਣ ਤੋਂ ਪਹਿਲਾਂ ਮੈਂ ਕਿਹਾ ਚੱਲ ਇੱਕ ਗੇੜਾ ਸਾਗ ਬਣੀ ਹੋਰ, ਕਿਉਂਕਿ ਸਾਗ ਦੀ ਖੁਸ਼ਬੂ ਇੰਨੀ ਤੇਜ਼ ਹੈ ਕਿ ਬੰਦਾ ਰਹਿ ਨਹੀਂ ਪਾਉਂਦਾ। ਥੋੜ੍ਹਾ ਜਿਹਾ ਕਾਗਜ਼ ਪੜਦੀ ਹਾਂ ਮੈਂ, ਇਸ ਕਰਕੇ ਕੋਈ ਹੈਲਪਰ ਹੈ ਨਹੀਂ ਕੋਲ, ਮੈਂ ਕਿਹਾ ਹੱਥ ਨਾ ਬਲ ਜਾਵੇ ਕਿਤੇ, ਐਂ ਕਰਕੇ ਐਵੇਂ ਢੱਕਣ ਚੱਕਣ ਵਾ ਢੱਕਣ ਨੂੰ ਰੱਖਤਾ ਇੱਕ ਮੈਂ ਪਾਸੇ। ਇੱਕ ਵਾਰੀ ਕੜਛੀ ਕੁੜਛੀ ਫੇਰਿਆ ਵਾ, ਰਿੱਝੀ ਜਾਂਦਾ ਤਾਂ ਇਹਨੇ ਆਪੇ ਰਿੱਝੀ ਜਾਣਾ। ਹੁਣ ਆਪਾਂ ਚੱਲੇ ਨਿੰਦਰਾਸਨ ਲੈਣ, ਹਜੇ ਕਿੱਥੇ ਨਿੰਦਰਾਸਨ, ਹਜੇ ਤਾਂ ਪੂਜਾ ਕਰੀਏ ਸ਼ਾਮ ਦੀ, ਚੰਦ ਨਿਕਲੂਗਾ ਤਾਂ ਫਿਰ ਆਪਾਂ ਸੋਵਾਂਗੇ। ਰੋਟੀ ਖਾ ਕੇ ਅੱਗ ਉੱਗ ਕਰਤੀ ਗਾਂ, ਦੇਖੋ ਅੱਗ ਮੱਚਦੀ ਚੁੱਲ੍ਹੇ 'ਚ, ਅਤੇ ਇਹ ਆਪੇ ਹੁਣ ਆਪਾਂ ਨੂੰ ਸਵੇਰੇ ਚਾਹੀਦਾ। ਰਾਤ ਨੂੰ ਮੈਂ ਪਾ ਕੇ 2 ਪਾਥੀਆਂ 'ਤੇ ਧਰ ਜੂੰ। ਵੀਡੀਓ ਅੱਜ ਦਾ ਇੱਥੇ ਹੀ ਐਂਡ, ਅਤੇ ਕੱਲ੍ਹ ਨੂੰ ਆਪਾਂ ਮਿਲਾਂਗੇ ਨਵੇਂ ਵੀਡੀਓ 'ਚ ਅਤੇ ਸਾਗ ਦੇ ਨਾਲ, ਅਤੇ ਅੱਜ ਦੀ ਮੰਨਿਓ ਰਾਮ ਰਾਮ ਅਤੇ ਬਾਏ ਬਾਏ ਅਤੇ ਟਾਟਾ।